हाँ जी वेलकम जी, आप सब का पंजाबी म्यूजिक चैनल के उत्ते सब वीर भैनों का बजुर्गों का बहुत बहुत स्वागत है जी। लैके हाजिर हाँ वीरों, अज दिन नवी ताज़ा खबर गल करते हैं जी 1 नवंबर की, तो देखते हैं अज्द नवी ताज़ा अपडेट्स। वीडियो में पूरी जरूर सुनियो एंड तक, तुम सारी इनफॉर्मेशन जी अज दबर की पता लग जाए। तो बाकी शुरू करते हैं आप अज दपडेट्स के नाल। जे अपने चैनल पर वीर पहली बार आते हैं चैनल का मोस्ट वेलकम है, तो जो चैनल वीर सबसक्राइब नहीं किया जरूर कर लियो, तो बैल आइकन जरा जरूर दब लियो। तो देखते हैं जी आप अज्ज दी नवी अपडेट्स। अज्ज दी जिहड़ी अपनी पहली अपडेट जी आ रही है जो है यूक्रेन ते रशिया नूं लैके आ जी। पहली भी अपनी अपडेट है जी, ये अज्ज जिदा कि तुहानूं पापा दस्सिया सीगा भी कणक जिहड़ी है जिहड़ी कि यूक्रेन दे विच जिहड़ियां शिप वगैरह जांदियां है, ते पूरी दुनिया विच जिहड़ी इह कणक नूं एक्सपोर्ट करदे आ, सानूं फ्लेवर जिहड़ा ऑयल हुंदा इहनूं एक्सपोर्ट करदे आ, काफ़ी वड्डे लैवल दे उत्ते एक्सपोर्ट चीज़ां हुंदियां खास करके यूरोप दे विच। ते जिहड़ा ब्लैक सी है जी उहदे विच इह मेन रस्ता आ जिहदे राहीं इह जिहड़ा काम सारा किया जाता है। तो रशिया ने जिहड़ी ये एक डील जिहड़ी की सी पिछले कुछ महीनों के इन्होंने जिहदे विच कह रहे थे भी तुसीं जिहड़े इस रस्ते नूं खोल दिता जाए ताकि जिहड़ी शिप आ ये अपना कणक वगैरह लैके अगे पिछे जा सकन, पर यूक्रेन दे वल्लों हमला किया गया तो रशिया ने जिहड़ी डील सी तोड़ दित्ती आ। तो हुण जिन्नियां भी वड्डियां एजेंसियां जिन्ने भी वड्डे टोटल जिहड़े WHO की गल करिए आपां, UN की गल करिए जां होर जिन्नियां भी रशिया दी एजेंसियां आ, इन्होंने जी मुलाकात की है। तो हुण दस्सिया जा रहा पुतिन दे वल्लों भई असीं इस जिहड़ी डील है इहनूं दुबारा जोड़ सकते हैं, दोबारा स्टार्ट कर सकते हैं, पर सिर्फ एक गल जेकर जिहड़ा यूक्रेन जिहड़ा है जी वो इस चीज़ के उत्ते गरंटी चकदा आ भी जिहड़ी भी शिप वगैरह जाएगी उहदी गरंटी यूक्रेन की होगी, उहदे उत्ते हमला नहीं होगा। पर यह जिहड़ी लड़ाई जिहड़ी है जी खत्म हुंदी नज़र नहीं आ रही हैगी। अज एक होर बयान जिहड़ा रशिया दे वल्लों आया जिहदे विच उन्होंने कहा है भी जिहड़ी जिन्नियां भी वैसट कंट्रीज जिहड़ियां है जी एक दुनिया नूं हुण एक वर्ल्ड वार दे वल जिहड़ियां खिंच रहियां आ। तो इन्हां दा बयान अज आया जी, ये कह रहे आ भी जिहड़े एक मिनिस्टर आ मेदवेदेव दिमित्री जी रशिया के मिनिस्टर, ने अच्छे टैलीग्राम के उत्ते एक ट्वीट जिहड़ा कीता ट्विटर के उत्ते जिहदे विच जिहड़े दस रहे आ भी जिहड़े जिन्ने भी वैसट कंट्रीज जिहड़ियां है जो लगातार इस बयान नूं जिहड़ियां दे रही आ, वो कह रहे आ भी असीं रशिया नूं जिहड़ा जित्ता नहीं देना हैगा। इहदा मतलब की आ? वह कह रहे भी साढ़े हिसाब से इस लाइन का जो मतलब यह है भी जेकर रशिया नूं असीं नहीं जित्तन देना, इहदा मतलब यह है भी यूक्रेन नूं जिहड़ा जितावांगे। तो इहदा मतलब यह है भी जेकर यूक्रेन नूं जितावना चाहुंदे आ कंट्रीज, तो उहदा मतलब यह है भी जिन्ना भी हिस्सा रूस ने अपने विच हुण लिया होया आ यूक्रेन का, वह जिहड़ा दुबारा टैरेटरी जिहड़ी आ वापस लैनी इन्होंने साडे कोलों। तो वह कह रहे हैं भी ये साढ़े वास्ते जी सूँ धमका रहे हैं, सूँ धमकी दे रहे हैं भी साड़ी जी टैरेटरी हुण यूक्रेन की लै ली है रशिया ने, वो साढ़े को वापस लैनी इन्होंने। तो वह कह रहे भी इहदा मतलब यह है भी जेकर हुण ये कंट्रीज जिहड़ी टैरेटरी असीं लै ली है साढ़े को वापस लैण की इन्होंने कोशिश की, तो उहदा फिर जिहड़ा हाल है असीं माड़ा करांगे, क्योंकि साडा जिहड़ा साडी किताब है जिहड़ी लेजर वाली किताब साडी रूल जिहड़ी किताब विच लिखिया गया भी जेकर रूस के उत्ते कोई एक देश हमला करता साडी टैरेटरी लैण के उत्ते हमला करता, उस वक्त असीं अपनी सेफ्टी वास्ते न्यूकलर जिहड़ा हथियार है उहनूं असीं चला सकते हैं। तो वह कह रहे भी इस करके जेकर हुण ये कंट्रीज ये सोच रही भी साडे को हिस्सा वापस लै जाणगियां इह, तो ये गलती कर रही हैं, असीं न्यूकलर पावर जिहड़ी आ चलाउण तों जिहड़ा पिछे नहीं हटांगे, जिहदे नाल एक वर्ल्ड वार जिहड़ी लगेगी प्रोपर तरीके दे नाल। लास्ट विच उन्होंने कहा भी जेकर इस लड़ाई का एंड होना है तो लड़ाई जी एंड आ रशिया की जित दे नाल होगी, नहीं तो असी लड़ाई जी खत्म नहीं करनी हैगी जेकर कोई सोच रहा भी यूक्रेन जिहड़ा साडे तों जित जूगा। तो उहदे विच जेकर कोई होर कंट्री एंटर होना चाहुंदी है तो कहिंदे भी एंटर तुसीं हो सकदे आ, तुसीं जेकर साडे नाल लड़ाई करना चाहुंदे लड़ाई साडे नाल करो। इस तों बाद वीरो गल करदे आ जी आपां हुण इटली की सरकार के उत्ते वापस आउंदे आ। इटली की सरकार जिहड़ी नवीं बनी है कुछ दिन पहलां हले, तो ये उत्ते काफ़ी जी चर्चा लगातार जी लोग कर रहे हैं, खास करके जिहड़े बाहरले जिहड़े लोग आ जिहड़े स्ट्रानेरी बंदे आ वो इस तों जी घबरा भी रहे आ थोड़े, क्योंकि कई वीरों नूं जिहड़े लगता पाया भी सरकार जी रूल बदल रही है। इस तों अलावा कल जिहड़ी तुहानूं अपडेट दित्ती सीगी अपराधी तों चिता दे नांसा दे बारे भी सरकार कह रही है भी जिहड़े हुण बंदे आ इहदे जिहड़े पैसे आ जी असीं बंद कर दित्ते जाणे, तकरीबन 6.5 लाख बंदा उहदे विच ऐसा जिहनां दे पैसे सरकार बंद करन लगी आ। ते सरकार दा बयान आया तुहानूं आपां कल दस्सिया सीगा वीडियो विच भी, हले इह नहीं दस्सिया सरकार ने भी किदां तों पैसे असीं बंद करने आ अगे की करना, पर सरकार ने यह गल इशारा जरूर कर दिता है भी असी जिहड़े पैसे जिहड़े लोग लै रहे हैं इन्हां दे पैसे असी बंद कर देने हैं। पर इहदे विच सवाल यह है कि सरकार जेकर पैसे बंद कर दिंदी है तो सरकार नूं लोगों नूं काम देना पैना, क्योंकि बिजले लोग किदां खाणगे, जिहड़े लोग ऑलरेडी पैसे लै रहे हैं वह पैसे किसी खुशी विच नहीं लै रहे, उहनां नूं काम नहीं मिल रहा, तां करके उन्होंने इह चिता दे नांसा जिहड़ी अज्ज उह चिता दे नांसा लै रहे हैं इहदे पैसे। ये हुण सरकार नूं देखण वाला है भी सरकार जेकर पैसे बंद कर दी है तो नाल सरकार नूं सल्यूशन भी तो देना पैना ताकि लोग जिहड़े काम ते लग सकन जां उहनूं काम दवे सरकार। बाकी इस तों अलावा होर भी अपने कई वीर साडे सवाल कीते जिहड़े कल दे वीडियो विच तुहानूं आपां मुड़ के रिप्लाई करदे उहनां दे। इस तों पहलां जिहड़ी गल कर रहे सी आपां सरकार दी जिहड़ी हुण नवीं सरकार वीरो बणी दे विच तुहानूं दस्सिया आपां पिछले कुछ दिनां विच काफ़ी आपस विच सरकार दी बहसबाजी हो गई आ,
ਮਿਲੋਨੀ ਹੁਣਾਂ ਦੀ ਪਹਿਲਾਂ ਬਰਲੁਸਕੋਨੀ ਦੇ ਨਾਲ ਹੋ ਗਈ, ਉਸ ਤੋਂ ਬਾਅਦ ਫਿਰ ਸਲਵੀਨੀ ਹੁਣਾਂ ਦੇ ਨਾਲ ਇਹਨਾਂ ਦੀ ਬਹਿਸ ਹੋਈ ਆ। ਅਤੇ ਅੱਜ ਇੱਕ ਨਵੇਂ ਬਿਆਨ ਆਏ ਜਿਹਦੇ ਵਿੱਚ ਇਹਨਾਂ ਨੇ ਕੁਝ ਨਵੀਆਂ ਗੱਲਾਂ ਸ਼ੇਅਰ ਕੀਤੀਆਂ, ਜਿਹਦੇ ਵਿੱਚ ਉਹ ਕਹਿ ਰਹੇ ਆ ਵੀ ਜੇਕਰ ਜਿਹੜੇ ਮਥੀਓ ਸਲਵੀਨੀ ਦੇ ਨਾਲ ਉਹਨੇ ਆਪਣਾ ਰਿਸ਼ਤਾ ਦੱਸਿਆ ਵੀ ਸਾਡਾ ਆਪਸ ਵਿੱਚ ਕੀ ਸਮਝੌਤਾ ਹੁਣ ਹੈਗਾ, ਅਤੇ ਕਿਉਂਕਿ ਜਿਹੜੇ ਮਥੀਓ ਸਲਵੀਨੀ ਜਿਹੜੇ ਵਾਈਸ ਪ੍ਰੀਮੀਅਰ ਇਟਲੀ ਦੇ ਅਤੇ ਮਿਨਿਸਟਰ ਵੀ ਇਨਫਰਾਸਟ੍ਰਕਚਰ ਦੇ, ਅਤੇ ਜਿਹੜੇ ਮਿਲੋਨੀ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਉਹ ਕਹਿ ਰਹੇ ਵੀ ਜਿਹੜੇ ਸਲਵੀਨੀ ਉਹਦੇ ਨਾਲ ਸਾਡੀ ਜਿਹੜੀ ਇੱਕ ਨਵੀਂ ਜਿਹੜੀ ਕਹਿ ਰਿਲੇਸ਼ਨ ਜਿਹੜਾ ਸਾਡਾ ਹੁਣ ਹੈਗਾ ਆ, ਅਤੇ ਇਹ ਪਹਿਲਾਂ ਨਾਲੋਂ ਇੱਕ ਵੱਖਰਾ ਆ, ਕਿਉਂਕਿ ਸਲਵੀਨੀ ਨੂੰ ਪਤਾ ਲੱਗ ਗਿਆ ਆ ਵੀ ਉਹ ਕੀ ਕਰ ਸਕਦੇ ਆ ਅਤੇ ਕੀ ਉਹ ਨਹੀਂ ਕਰ ਸਕਦੇ ਸਰਕਾਰ ਦੇ ਵਿੱਚ ਰਹਿ ਕੇ, ਜਿਹਦੇ ਕਰਕੇ ਉਹਨਾਂ ਨੇ ਮੈਨੂੰ ਹੁਣ ਸਲਿਊਸ਼ਨ ਦੇ ਰਹੇ ਆ ਅਤੇ ਸਾਡੇ ਨਾਲ ਹੈਲਪ ਕਰਾ ਰਹੇ ਆ। ਅਤੇ ਉਹ ਕਹਿ ਰਹੇ ਵੀ ਹੁਣ ਸਾਡੇ ਵਿੱਚ ਜਿਹੜੇ ਹਾਲਾਤ ਆ ਠੀਕ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਜੀ ਸਾਡੇ ਵਿੱਚ ਜਿਹੜੇ ਅੱਗੇ ਬਣਿਆ ਰਹੇ ਹਾਲਾਤ ਅਤੇ ਜਿਹੜਾ ਸਾਡਾ ਰਿਲੇਸ਼ਨ ਜਿਹੜਾ ਆਪਸ ਦੇ ਵਿੱਚ ਦੋਨੀਆਂ ਪਾਰਟੀਜ਼ ਦਾ ਖਰਾਬ ਨਾ ਹੋਵੇ। ਬਾਕੀ ਗੱਲ ਕਰੀਏ ਬਰਲੁਸਕੋਨੀ ਦੀ, ਤਾਂ ਉਹਨਾਂ ਉੱਤੇ ਵੀ ਇਹਨਾਂ ਨੇ ਬਿਆਨ ਦਿੱਤਾ, ਉਹ ਕਿਹਾ ਵੀ ਬਰਲੁਸਕੋਨੀ ਜਿਹੜੇ ਸਾਡੇ ਵਿੱਚ ਕੁਝ ਪ੍ਰੋਬਲਮ ਜਿਹੜੀਆਂ ਕ੍ਰੀਏਟ ਹੋਈਆਂ ਸੀ ਸ਼ੁਰੂਆਤ ਦੇ ਵਿੱਚ, ਪਰ ਹੁਣ ਸਾਡੇ ਵਿੱਚ ਪ੍ਰੋਬਲਮ ਜਿਹੜੀ ਕੋਈ ਵੀ ਨਹੀਂ ਗੀ। ਅਤੇ ਜਿਹੜਾ ਉਹਨਾਂ ਨੇ ਆਪਣਾ 26 ਅਕਤੂਬਰ ਨੂੰ ਜਿਹੜਾ ਆਪਣੀ ਸਪੀਚ ਦਿੱਤੀ ਹੈ, ਉਹ ਸਪੀਚ ਉਹਨਾਂ ਦੀ ਕਾਫੀ ਵਧੀਆ ਸੀਗੀ ਅਤੇ ਕਾਫੀ ਇੰਪੋਰਟੈਂਟ ਸੀਗੀ ਇਟਲੀ ਦੇ ਵਾਸਤੇ, ਅਤੇ ਅਸੀਂ ਖੁਦ ਉਸ ਚੀਜ਼ ਜਿਹੜੀ ਆਪਣੀ ਸੰਸਕਾ ਕੀਤੀ ਹੈ ਅਤੇ ਅਸੀਂ ਸਾਡੇ ਆਪਸ ਵਿੱਚ ਰਿਲੇਸ਼ਨ ਹੈ ਹੁਣ ਠੀਕ ਆ। ਇਹ ਜਿਹੜਾ ਅੱਜ ਸਰਕਾਰ ਜਿਹੜੇ ਨਵੇਂ ਪ੍ਰੀਮੀਅਰ ਆਪਣੇ ਮਿਲੋਨੀ ਆ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਵੀ ਉਹ ਕਹਿ ਵੀ ਸਾਡੇ ਜਿਹੜੇ ਹਾਲਾਤ ਆ ਸਰਕਾਰ ਦੇ ਵਿੱਚ ਹੁਣ ਪਹਿਲਾਂ ਨਾਲੋਂ ਠੀਕ ਆ। ਇਸ ਤੋਂ ਬਾਅਦ ਜੀ ਆਪਣੇ ਕਈ ਵੀਰਾਂ ਦੇ ਕਮੈਂਟ ਸਾਨੂੰ ਸੀਗੇ ਜਿਹਦੇ ਵਿੱਚ ਆਪਣੇ ਵੀਰ ਪੁੱਛ ਰਹੇ ਸੀ ਭਾਜੀ ਅਸੀਂ ਫਿੰਗਰ ਕਰਾ ਚੁੱਕੇ ਹਾਂ ਜੀ, ਸਾਨੂੰ 3 ਮਹੀਨੇ ਹੋ ਗਏ ਹੈ, ਹਾਲੇ ਤੱਕ ਸਾਡਾ ਜਿਹੜੀ ਆ ਕਾਰਡ ਜਿਹੜਾ ਨਹੀਂ ਆਇਆ ਹੈਗਾ। ਸੋ ਤੁਸੀਂ ਜ਼ਰੂਰ ਉਹਨਾਂ ਦੀ ਗੱਲ ਕਰ ਰਹੇ ਹਾਂ ਅਸੀਂ ਫਿੰਗਰ ਦੀ ਜਿਹੜੀ ਵੀਰ ਨੇ ਲਿਖਿਆ ਆ, ਅਤੇ ਟਾਈਮ ਲੱਗਦਾ ਹੈ ਜੀ ਇਹਦੇ ਵਿੱਚ ਆਉਣ ਵਾਸਤੇ, ਕਾਫੀ ਪਾਸੇ ਜਿਹੜਾ ਟਾਈਮ ਲੱਗ ਰਿਹਾ ਹੁਣ, ਅਤੇ 3 ਮਹੀਨਿਆਂ ਤੋਂ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਆ, ਕਿਸੇ ਵੇਲੇ 5-6 ਮਹੀਨੇ ਵੀ ਲੱਗ ਜਾਂਦੇ ਆ, ਤੁਹਾਨੂੰ ਜਿਹੜਾ ਵੇਟ ਕਰਨਾ ਪੈਣਾ ਆ। ਬਾਕੀ ਉਹਦੇ ਤੁਸੀਂ ਸਾਨੂੰ ਕਮੈਂਟ ਕਰਦੇ ਹੁੰਦੇ ਸਾਨੂੰ ਥੋੜ੍ਹੀ ਡਿਟੇਲ ਦਿਆ ਕਰੋ, ਤੁਸੀਂ ਕਿਹੜੇ ਪਾਸੇ ਆਪਣੇ ਫਿੰਗਰ ਕਰਾਏ ਆ, ਕਿਸ ਇਲਾਕੇ ਵਿੱਚ ਕਰਾਏ ਆ, ਕਿਉਂਕਿ ਇਹਦਾ ਤੁਹਾਨੂੰ ਆਪਾਂ ਨਹੀਂ ਦੱਸ ਸਕਦੇ ਤੁਸੀਂ ਕਿਹੜੇ ਇਲਾਕੇ ਵਿੱਚ ਹੈਗੇ ਆ ਅਤੇ ਕਿੰਨਾ ਟਾਈਮ ਲੱਗਦਾ ਉਸ ਇਲਾਕੇ 'ਚ। ਇਸ ਤੋਂ ਇਲਾਵਾ ਆਪਣੇ ਵੀਰ ਪੁੱਛ ਰਹੇ ਸੀ ਭਾਅ ਜੀ ਜਿਹੜੀ ਮਿਨੀਮਮ ਸੈਲਰੀ ਜਿਹੜੀ ਹੈ ਜਾਂ ਜਿਹੜੀ ਸਟੀਪੇਂ ਦੀ ਉਹ ਜ਼ਿਆਦਾ ਵੱਧ ਜਾਵੇ, ਤਨਖਾਹ ਵੱਧ ਜਾਵੇ, ਇਹਦੀ ਕੋਈ ਨਵੀਂ ਨਿਊਜ਼ ਆਈ ਜਾਂ ਨਹੀਂ, ਸੋ ਇਹਦੇ ਬਾਰੇ ਵੀ ਕੋਈ ਨਵੀਂ ਹਾਲੇ ਅਪਡੇਟ ਨਹੀਂ ਆਈ ਹੈਗੀ। ਮਿਨੀਮਮ ਸੈਲਰੀ ਦੀ ਪਹਿਲਾਂ ਗੱਲ ਕੀਤੀ ਹੈ, 2 ਸਾਲ ਦਾ ਟਾਈਮ ਹੈਗਾ ਇਟਲੀ ਦੇ ਕੋਲ, ਅਤੇ ਯੂਰਪ ਵਿੱਚ ਤਾਂ ਰੂਲ ਉਹ ਪਾਸ ਹੋ ਚੁੱਕਾ ਆ, ਅਤੇ ਬਾਕੀ ਇਟਲੀ ਕੋਲ ਹੁਣ 2 ਸਾਲ ਦਾ ਟਾਈਮ ਹੈ, ਇਟਲੀ ਆਪਣੇ 2 ਸਾਲ ਦੇ ਵਿੱਚ ਫੈਸਲਾ ਜਦੋਂ ਮਰਜ਼ੀ ਲੈ ਸਕਦਾ ਮਿਨੀਮਮ ਸੈਲਰੀ ਦਾ। ਇਸ ਤੋਂ ਇਲਾਵਾ ਇੱਕ ਜਿਹੜਾ ਹੋਰ ਸੀਗਾ ਸਵਾਲ, ਉਹ ਇਹ ਸੀਗਾ ਨੈਸ਼ਨੈਲਿਟੀ ਭਾਅ ਜੀ ਜਿਹਨਾਂ ਨੇ ਅਪਲਾਈ ਕੀਤੀ ਹੋਈ 2022 ਦੇ ਵਿੱਚ, ਉਹਨਾਂ ਦਾ ਟਾਈਮ ਜਿਹੜਾ 2 ਸਾਲ ਹੀ ਰਹਿਣ ਵਾਲਾ, ਜਿਹਨਾਂ ਦਾ ਟਾਈਮ ਵੱਧ ਜਾਣਾ। ਸੋ ਚਿੱਤਾ ਦੇ ਨਾਂ ਸਾਨੂੰ ਲੈ ਕੇ ਕਾਫੀ ਇਸ ਵਕਤ ਤਸਵੀਰਾਂ ਦੇ ਵਿੱਚ ਸਵਾਲ ਜਿਹੜੇ ਹੈਗੇ ਆ, ਅਤੇ ਇਹਦੇ ਵਿੱਚ ਵੀਰੋ ਹਾਲੇ ਜਿਹੜਾ ਟਾਈਮ ਹੈ ਤੁਹਾਨੂੰ ਪਤਾ ਹੈ ਵੀ ਜਿਹੜਾ 2 ਸਾਲ ਦਾ ਚੱਲ ਰਿਹਾ ਆ, ਅਤੇ ਉਮੀਦ ਵੀ ਇਹ ਕਰਦੇ ਹਾਂ ਵੀ ਟਾਈਮ ਜਿਹੜਾ 2 ਸਾਲ ਦਾ ਰਹੇ ਵੀ ਟਾਈਮ ਜਿਹੜਾ ਨਾ ਵਧਾਇਆ ਜਾਵੇ। ਅਤੇ ਜਿਹਨਾਂ ਦਾ 2022 ਵਿੱਚ ਅਪਲਾਈ ਜਿਹਨਾਂ ਨੇ ਕੀਤੀ ਸਿਟੀਜ਼ਨਸ਼ਿਪ, ਅਤੇ ਹੁਣ 2 ਸਾਲ ਦਾ ਜੇਕਰ ਟਾਈਮ ਚੱਲਦਾ ਹੈ ਅਤੇ ਜੇਕਰ ਸਰਕਾਰ ਅੱਗੇ ਚੇਂਜ ਕਰਦੀ ਹੈ ਅਤੇ ਜੇਕਰ ਨਵਾਂ ਜਿਹੜਾ ਰੂਲ ਬਣਦਾ ਆ, ਅਤੇ ਉਹ ਰੂਲ ਜਿਹੜਾ ਉਦੋਂ ਤੋਂ ਲਾਗੂ ਹੋਣਾ ਉਸ ਸਾਲ ਤੋਂ ਜਿਸ ਸਾਲ ਦੇ ਵਿੱਚ ਰੂਲ ਬਣਾਉਣਗੇ, ਜੇਕਰ ਦੁਬਾਰਾ ਸਰਕਾਰ ਟਾਈਮ ਵਧਾਉਂਦੀ ਆ ਜਾਂ ਘਟਾਉਂਦੀ ਆ, ਅਤੇ ਜਿਹੜੇ ਇਸ ਸਾਲ ਵਿੱਚ ਅਪਲਾਈ ਜਿਹਨਾਂ ਨੇ ਕੀਤਾ ਹੋਇਆ ਆ ਉਹਨਾਂ ਦਾ ਟਾਈਮ ਉਹੀ ਰਹਿਣਾ, ਕਿਉਂਕਿ ਪਿਛਲੇ ਕੁਝ ਸਮੇਂ ਦੀ ਗੱਲ ਕਰੀਏ ਤਾਂ ਜਿਸ ਵਕਤ 4 ਸਾਲ ਦਾ ਟਾਈਮ ਕਰਤਾ ਸੀਗਾ ਜਹਰੂਨੀ ਦੇ ਵਿੱਚ, ਉਸ ਵਕਤ ਲੋਕਾਂ ਨੂੰ 4 ਸਾਲ ਲੱਗਣੇ ਆ, ਦੁਬਾਰਾ ਫਿਰ ਜਦੋਂ ਟਾਈਮ ਘਟਿਆ ਆ ਅਤੇ ਫਿਰ ਉਹਨਾਂ ਵਾਸਤੇ ਜਿਹੜੇ 2 ਸਾਲ ਸੀਗੇ। ਹੁਣ ਵੀ ਜਿਨ੍ਹਾਂ ਨੇ ਪੁਰਾਣੀਆਂ ਅਪਲਾਈ ਕੀਤੀਆਂ ਹੋਈਆਂ ਸੀ ਉਹਨੂੰ ਉਸ ਟਾਈਮ ਦੇ ਵਿੱਚ ਜਿਨ੍ਹਾਂ ਨੇ ਸਿਟੀਜ਼ਨਸ਼ਿਪ ਜਿਨ੍ਹਾਂ ਨੇ ਜਿਸ ਵਕਤ 4 ਸਾਲ ਦਾ ਰੂਲ ਸੀਗਾ ਉਹਨਾਂ ਵਾਸਤੇ 4 ਸਾਲ ਹੀ ਆ ਹਾਲੇ ਵੀ, ਅਤੇ ਜਿਨ੍ਹਾਂ ਨੇ ਮੁੜ ਕੇ ਰੂਲ ਬਦਲ ਗਿਆ ਸੀ 2 ਸਾਲ ਦਾ ਉਹਨਾਂ ਵਾਸਤੇ ਟਾਈਮ ਹੋ ਰਿਹਾ ਹੁਣ 2 ਸਾਲ ਦਾ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੇ ਅਗਲੀ ਅਪਡੇਟ ਦੀ ਗੱਲ ਕਰੀਏ ਮੌਸਮ ਦੀ ਜਾਣਕਾਰੀ ਦੀ। ਸੋ ਫਾਈਨਲੀ ਜਿਹੜੀ ਆ ਜੀ ਇੱਕ ਗੁੱਡ ਨਿਊਜ਼ ਆ ਮੌਸਮ ਨੂੰ ਲੈ ਕੇ, ਜਿਹੜੀ ਗਰਮੀਆਂ ਦਾ ਮੌਸਮ ਜਿਹੜਾ ਕਿ ਹਾਲੇ ਤੱਕ ਚੱਲ ਰਿਹਾ ਸੀਗਾ ਇਹ ਜਿਹੜਾ ਆ ਇਸ ਵੀਕ ਦੇ ਵਿੱਚ ਜਿਹੜਾ ਖਤਮ ਹੋਣ ਜਾ ਰਿਹਾ ਆ। ਐਸਕੀ ਜਿਹੜੀ ਗਰਮੀ ਪਈ ਇਟਲੀ ਵਿੱਚ ਬਹੁਤ ਲੰਬੀ ਗਰਮੀ ਪਈ ਹੈ, ਅਤੇ ਪੂਰਾ ਅਕਤੂਬਰ ਜਿਹੜਾ ਲੋਕਾਂ ਦਾ ਦੀਆਂ ਬਾਹਾਂ ਦੀਆਂ ਕਮੀਜ਼ਾਂ ਵਿੱਚ ਲੰਘ ਗਿਆ। ਪਰ ਹੁਣ ਇਹ ਜਿਹੜਾ ਹਫ਼ਤਾ ਜਿਹੜਾ ਆ ਰਿਹਾ ਜੀ ਵੀਕਐਂਡ ਜਿਹੜਾ ਆ ਰਿਹਾ ਆ ਇਹਦੇ ਵਿੱਚ ਹੁਣ ਜਿਹੜਾ ਮੌਸਮ ਚੇਂਜ ਹੋਣ ਲੱਗਾ ਆ, ਅਤੇ ਅੱਜ ਤੋਂ ਤੁਹਾਨੂੰ ਦੱਸਿਆ ਸੀਗਾ ਆਪਾਂ ਵੀ ਮੀਂਹ ਜਿਹੜਾ ਪੈਣਾ ਸਟਾਰਟ ਹੋ ਜਾਣਾ, ਅਤੇ ਅੱਜ ਤੋਂ ਜਿਹੜਾ ਮੀਂਹ ਪੈਣਾ ਸਟਾਰਟ ਹੋ ਚੁੱਕਾ ਇਟਲੀ ਦੇ ਵਿੱਚ, ਹੁਣ ਜਿਹੜਾ ਟੈਂਪਰੇਚਰ ਜਿਹੜਾ ਆ ਜੀ ਇਹ ਜਿਹੜਾ ਆ ਘਟਣ ਜਾ ਰਿਹਾ ਆ, ਟੈਂਪਰੇਚਰ ਜਿਹੜਾ ਹੁਣ 10 ਡਿਗਰੀ ਦੀ ਇਟਲੀ ਵਿੱਚ ਚੜਾ ਜਾਣਾ ਆ, ਅਤੇ 4 ਨਵੰਬਰ ਤੋਂ ਜਿਹੜਾ ਟੈਂਪਰੇਚਰ ਜਿਹੜਾ ਜੀ ਇੱਕਦਮ ਜਿਹੜਾ ਡਾਊਨ ਹੋ ਜਾਣਾ, ਕਿਉਂਕਿ 4 ਨਵੰਬਰ ਤੋਂ ਜਿਹੜੀ ਬਰਫ਼ਬਾਰੀ ਆ ਉਹ ਜਿਹੜਾ ਵੀ ਇਲਾਕਾ ਪੈਂਦਾ ਆ ਅਲਪਸ ਪਰਬਤ ਦਾ 1500 ਮੀਟਰ ਦੀ ਹਾਈਟ ਦੇ, 4 ਤਰੀਕ ਨੂੰ ਬਰਫ਼ਬਾਰੀ ਦੱਸੀ ਹੋਈ ਹੈ ਅਤੇ ਪਹਿਲੀ ਬਰਫ਼ਬਾਰੀ ਜਿਹੜੀ ਹੁਣ ਸਟਾਰਟ ਹੋ ਜਾਣੀ ਆ। ਅਤੇ ਬਾਕੀ ਇਹ ਜਿਹੜਾ ਹੁਣ ਵੀਕ ਹੈ ਇਸ ਦੇ ਵਿੱਚ ਮੌਸਮ ਜਿਹੜਾ ਖਰਾਬ ਰਹਿਣਾ, ਖਾਸ ਕਰ ਨੌਰਥ ਇਲਾਕਿਆਂ ਵਿੱਚ ਤੁਸਕਾਨਾ, ਐਮੀਲੀਆ ਰੋਮਾਨੀਆ, ਲੁੰਬਾਰਦੀਆ, ਵੇਨੇਤੋ, ਫਰੂਲੀ ਵੇਨੇਤਸੀਆ, ਜੂਲੀਆ, ਉਮਬਰੀਆ, ਲਾਤਸੀਓ, ਮਾਰਕੇ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਖਰਾਬ ਰਹਿਣਾ, ਮੀਂਹ ਪਵੇਗਾ ਹੁਣ, ਅਤੇ ਬਾਕੀ ਇੰਟਰ ਦਾ ਜਿਹੜਾ ਇਲਾਕਾ ਉਹਦੇ ਵਿੱਚ ਸਾਊਥ ਵੱਲ ਹਾਲੇ ਧੁੱਪ
ਅਤੇ ਅਕਤੂਬਰ ਮਹੀਨੇ ਦੇ ਜਿਹੜੇ ਬਿੱਲ ਆ ਆਲਰੇਡੀ ਜਿਹੜੇ ਹੁਣ ਲੰਘ ਚੁੱਕਾ ਆ, ਇਹਦੇ ਤਾਂ ਬਿੱਲ ਜਿਹੜੇ ਜ਼ਿਆਦਾ ਆਉਣਗੇ ਲੋਕਾਂ ਨੂੰ ਬਿਜਲੀ ਗੈਸ ਦੇ। ਪਰ ਜਿਹੜਾ ਹੁਣ ਅਗਲਾ ਮਹੀਨਾ ਜਿਹੜਾ ਨਵੰਬਰ ਜਿਹੜਾ ਸਟਾਰਟ ਹੋ ਗਿਆ ਆ, ਇਹਦੇ ਵਿੱਚ ਹੁਣ ਇੱਕ ਖੁਸ਼ਖਬਰੀ ਇਹ ਹੈ ਵੀ ਜਿਹੜੇ ਮਿਨਿਸਟਰ ਆ ਉਹ ਕਹਿ ਰਹੇ ਵੀ ਲਗਾਤਾਰ ਜਿਹੜਾ ਗੈਸ ਦਾ ਪ੍ਰਾਈਸ ਜਿਹੜਾ ਘੱਟ ਰਿਹਾ ਆ, ਅਤੇ ਜਿਹਦੇ ਕਰਕੇ ਹੁਣ ਨਵੰਬਰ ਦੇ ਜਿਹੜੇ ਬਿੱਲ ਆਉਣੇ ਆ ਇਹ ਬਿੱਲ ਘੱਟ ਆਉਣੇ ਆ। ਬਿੱਲ ਵਧਣੇ ਜ਼ਰੂਰ ਹੈ, 70% ਜਿਹੜੇ ਪਹਿਲਾਂ ਕਹਿ ਰਹੇ ਸੀ ਵੀ ਬਿੱਲ ਜਿਹੜੇ ਪਹਿਲਾਂ ਨਾਲੋਂ ਜ਼ਿਆਦਾ ਆਉਣੇ ਆ, ਸਤੰਬਰ ਦੇ ਨਾਲੋਂ ਨਵੰਬਰ ਵਿੱਚ ਜਿਹੜਾ ਬਿੱਲ ਆ ਇਹ 70% ਜ਼ਿਆਦਾ ਆਉਣਾ। ਪਰ ਹੁਣ ਇਸ ਚੀਜ਼ ਜਿਹੜਾ ਆ ਕਹਿ ਰਹੇ ਵੀ ਨਹੀਂ ਆਉਣਾ, ਹੁਣ ਜਿਹੜੀ ਬੜੋਤਰੀ ਜਿਹੜੀ ਹੋਣੀ ਹੈ ਸਿਰਫ ਇਹ 5% ਦੀ ਹੋਣੀ ਆ ਬਿੱਲ ਦੇ ਵਿੱਚ, ਸੋ ਜ਼ਿਆਦਾ ਬਿੱਲ ਹੁਣ ਨਹੀਂ ਵਧਣਗੇ। ਇਹ ਗੱਲ ਕਰ ਰਹੇ ਆਪਾਂ ਗੈਸ ਦੀ। ਬਾਕੀ ਜੇਕਰ ਗੱਲ ਕਰੀਏ ਹੁਣ ਬਿਜਲੀ ਦੀ, ਜਿਹੜੇ ਬਿਜਲੀ ਦੇ ਬਿੱਲ ਆ ਇਹ ਜਿਹੜੇ ਜਨਵਰੀ ਆਉਣ ਵਾਲਾ ਅਗਲੇ ਸਾਲ ਜਨਵਰੀ ਤੋਂ ਘਟਣੇ ਜਿਹੜੇ ਆ ਸਟਾਰਟ ਹੋ ਜਾਣੇ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਇੱਕ ਹੋਰ ਘਟਨਾ ਦੀ। ਅੱਜ ਜਿਹੜਾ ਵਿੱਲਾ ਦੀ ਤਿਰਾਨੋ ਇਲਾਕਾ ਪੈਂਦਾ, ਇਸ ਇਲਾਕੇ ਦੇ ਵਿੱਚ ਇੱਕ ਐਕਸੀਡੈਂਟ ਹੋ ਗਿਆ। ਟ੍ਰੇਨ ਦੇ ਥੱਲੇ ਜਿਹੜੀ ਆ ਜੀ ਇੱਕ ਜੀਪ ਜਿਹੜੀ ਕਾਰ ਸੀਗੀ ਜਿਹੜੀ ਕਿ ਥੱਲੇ ਆ ਗਈ ਟ੍ਰੇਨ ਦੇ, ਅਤੇ 52 ਸਾਲ ਦੇ ਜਿਹੜਾ ਵਿੱਚ ਆਦਮੀ ਸੀਗਾ ਜਿਹੜਾ ਕਿ ਚਲਾ ਰਿਹਾ ਸੀਗਾ ਇਸ ਕਾਰ ਨੂੰ, ਅਤੇ ਉਹਦੀ ਕਾਰ ਜਿਸ ਵਕਤ ਲਾਈਨਾਂ ਤੋਂ ਲਗਾਉਣ ਲੱਗਾ ਹੈ ਜੀ, ਅਤੇ ਕਾਰ ਉਹਦੀ ਫਸ ਗਈ। ਅਤੇ ਉੱਧਰੋਂ ਜਿਹੜੀ ਟ੍ਰੇਨ ਆ ਰਹੀ ਸੀਗੀ ਟ੍ਰੇਨ ਵਾਲੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਟ੍ਰੇਨ ਜਿਹੜੀ ਸੀਗੀ ਉਹਦੇ ਕੋਲ ਟਾਈਮ ਸਿਰ ਜਿਹੜੀ ਨਹੀਂ ਰੁਕ ਪਾਈ, ਅਤੇ ਜਿਹੜੀ ਜੀਪ ਸੀਗੀ ਕਈ ਮੀਟਰ ਤੱਕ ਜਿਹੜੀ ਆ ਟ੍ਰੇਨ ਨੂੰ ਖਿੱਚ ਕੇ ਲੈ ਗਈ। ਕਾਫੀ ਜ਼ਬਰਦਸਤ ਜਿਹੜੀ ਟੱਕਰ ਇਹ ਹੋਈ ਹੈ ਜਿਸ ਵਕਤ ਟ੍ਰੇਨ ਵਿੱਚ ਆ ਕੇ ਲੱਗੀ ਹੈ, ਅਤੇ ਪਰ ਜਿਹੜਾ ਬੰਦਰ 52 ਸਾਲ ਦਾ ਬੰਦਾ ਸੀਗਾ ਜੀ ਉਹਦਾ ਬਚਾਅ ਹੋ ਗਿਆ, ਪਰ ਸੱਟਾਂ ਕਾਫੀ ਲੱਗੀਆਂ ਉਹਦੇ। ਹੈਲੀਕਾਪਟਰ ਰਾਹੀਂ ਉਹਨੂੰ ਐਮਰਜੈਂਸੀ ਜਿਹੜਾ ਸ਼ਿਫਟ ਕੀਤਾ ਹੋਇਆ, ਅਤੇ ਸੌਂਦਰੀਓ ਇਲਾਕੇ ਵਿੱਚ ਜਿਹੜਾ ਇਹ ਕੰਮ ਅੱਜ ਹੋਇਆ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਅਗਲੀ ਅਪਡੇਟ ਦੀ, ਗੱਲ ਕਰੀਏ ਰਿਸਕਾਲ ਦਾ ਮਿੰਤੂ ਦੀ। ਹੁਣ ਠੰਡ ਵੱਧ ਰਹੀ ਹੈ ਅਤੇ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਆ ਰਹੀ ਹੋਣੀ ਵੀ ਹੀਟ ਇਸ ਵਕਤ ਕਦੋਂ ਸਟਾਰਟ ਹੋਣੀ ਇਟਲੀ ਵਿੱਚ, ਹਾਲੇ ਤੱਕ ਸਟਾਰਟ ਨਹੀਂ ਹੋਈ, ਅਤੇ ਹਰ ਕੋਈ ਜਿਸ ਵਕਤ ਸਵੇਰ ਨੂੰ ਕੰਮ 'ਤੇ ਜਾਂਦਾ ਹੈ ਅਤੇ ਪਹਿਲਾਂ ਉਹ ਹੀਟ ਹੀ ਲੱਭਦਾ ਸਵੇਰੇ ਉੱਠਦਿਆਂ। ਜੇਕਰ ਗੱਲ ਕਰੀਏ ਮਿਲਾਨ ਦੀ, ਤਾਂ ਮਿਲਾਨ ਦੇ ਵਿੱਚ ਜਿਹੜੀ ਰਿਸਕਾਲ ਦਾ ਮਿੰਤੂ ਜਿਹੜੀ ਹੀਟ ਜਿਹੜੀ ਹੈ ਜੀ ਇਹ 3 ਤਰੀਕ ਤੋਂ 3 ਨਵੰਬਰ ਤੋਂ ਜਿਹੜੀ ਆ ਸਟਾਰਟ ਹੋਣ ਜਾ ਰਹੀ ਆ। ਹੌਲੀ ਹੌਲੀ ਬਾਕੀ ਪਾਸੇ ਵੀ ਜਿਹੜੀ ਡੇਟਾਂ ਦੱਸੀਆਂ ਸੀਗੀਆਂ ਆਪਾਂ ਸਟਾਰਟ ਜਿਹੜੀ ਹੋ ਜਾਣੀ ਆ ਹੀਟ। ਇਸ ਤੋਂ ਬਾਅਦ ਗੱਲ ਕਰੀਏ ਇੱਕ ਹੋਰ ਅਪਡੇਟ ਦੀ, ਇਸ 'ਤੇ ਅਲਰਟ ਰਹਿਣ ਦੀ ਲੋੜ ਆ। ਬੇਸਿਕਲੀ ਜਿਹੜਾ ਬੰਦਾ ਜਿਹੜਾ ਆ ਜੀ ਇਹ ਇੰਤੇਜ਼ਾ ਜਿਹੜੀ ਬੈਂਕ ਹੈ ਉਸ ਬੈਂਕ ਦੇ ਵਿੱਚ ਕੰਮ ਕਰਦਾ ਸੀਗਾ, ਅਤੇ ਇਸ ਨੂੰ ਇੱਕ SMS ਆਉਂਦਾ ਫੋਨ ਦੇ ਉੱਤੇ ਜਿਹਦੇ ਵਿੱਚ ਦੱਸਿਆ ਜਾਂਦਾ ਤੁਹਾਡਾ ਜਿਹੜਾ ਕੌਂਤੋ ਕੁਰਿੰਤ ਜਿਹੜਾ ਆ ਜੀ ਤੁਹਾਡਾ ਜਿਹੜਾ ਬੈਂਕ ਅਕਾਊਂਟ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਅਤੇ ਇਹਨਾਂ ਨੇ SMS ਦਾ ਰਿਪਲਾਈ ਕਰ ਦਿੱਤਾ, ਅਤੇ ਜਿਸ ਵਕਤ ਰਿਪਲਾਈ ਇਹਨਾਂ ਨੇ ਕੀਤਾ ਉਸੇ ਵਕਤ ਇਹਨਾਂ ਦੇ ਅਕਾਊਂਟ ਵਿੱਚੋਂ €60,000 ਜਿਹੜਾ ਸੀਗਾ ਜੀ ਖਾਲੀ ਹੋ ਗਿਆ। ਬੇਸਿਕਲੀ ਇਹਨਾਂ ਨੂੰ ਫੋਨ ਆਇਆ ਅਤੇ ਫੋਨ ਦੇ ਉੱਤੇ ਇੱਕ ਲਿੰਕ ਭੇਜਿਆ ਗਿਆ, ਉਹਨਾਂ ਨੇ ਕਿਹਾ ਵੀ ਤੁਸੀਂ ਲਿੰਕ 'ਤੇ ਕਲਿੱਕ ਕਰੋ, ਅਤੇ ਲਿੰਕ 'ਤੇ ਇਹਨਾਂ ਨੇ ਕਲਿੱਕ ਕਰ ਦਿੱਤਾ, ਜਿਹਦੇ ਕਰਕੇ ਨਾਲ ਹੀ €60,000 ਜ਼ਰੂਰ ਜਿਹੜਾ ਸੀਗਾ ਇਹਨਾਂ ਦੇ ਬੈਂਕ ਦਾ ਖਾਲੀ ਹੋ ਗਿਆ। ਇਹ ਜਿਹੜੇ ਜੋ ਕੰਮ ਹੋ ਰਿਹਾ ਜੀ ਇਸ ਤੋਂ ਬਚਣ ਦੀ ਲੋੜ ਹੈ। ਜੇਕਰ ਤੁਹਾਨੂੰ ਕੋਈ ਇੱਦਾਂ ਦੇ ਮੈਸੇਜ ਆਉਂਦਾ ਜਾਂ ਕੋਈ SMS ਆਉਂਦਾ, ਤੁਹਾਨੂੰ ਕੋਈ ਲਿੰਕ ਸੈਂਡ ਕਰਦਾ, ਤੁਹਾਨੂੰ ਕਹਿੰਦਾ ਵੀ ਇਸ ਲਿੰਕ 'ਤੇ ਕਲਿੱਕ ਕਰੋ, ਅਤੇ ਇੱਦਾਂ ਦੇ ਲਿੰਕ ਦੇ ਉੱਤੇ ਵਿਸ਼ਵਾਸ ਨਾ ਕਰੋ, ਕਲਿੱਕ ਨਾ ਕਰੋ, ਕਿਉਂਕਿ ਤੁਹਾਨੂੰ ਜੇਕਰ ਕੋਈ ਫੋਨ ਆਉਂਦਾ, ਜੇਕਰ ਤੁਹਾਡਾ ਉਹ ਪ੍ਰਾਈਵੇਸੀ ਪੁੱਛ ਰਿਹਾ, ਤੁਹਾਡੇ ਪ੍ਰਾਈਵੇਟ ਚੀਜ਼ਾਂ ਪੁੱਛ ਰਿਹਾ, ਅਤੇ ਤੁਸੀਂ ਉਸ 'ਤੇ ਵਿਸ਼ਵਾਸ ਨਾ ਕਰੋ। ਇਹ ਕੋਈ ਵੀ ਬੰਦਾ ਇਹ ਨਾ ਸੋਚੇ ਵੀ ਸਾਡਾ ਅਕਾਊਂਟ ਸੇਫ ਆ ਜੀ, ਸਾਨੂੰ ਕੋਈ ਠੱਗ ਨਹੀਂ ਸਕਦਾ, ਸੋ ਜਿਹੜੇ ਹੈਕਰ ਹੁੰਦੇ ਉਹ ਸਾਰੇ ਕੰਮ ਕਰ ਲੈਂਦੇ ਆ। ਕੇਸ ਮਲਦੇ ਨੂੰ ਹੁਣ €60,000 ਜ਼ਰੂਰ ਨੁਕਸਾਨ ਹੋ ਗਿਆ, ਇਸ ਤੋਂ ਬਚਣ ਦੀ ਲੋੜ ਆ। ਅਤੇ ਬਾਕੀ ਇਹ ਹੈਗੀਆਂ ਆਪਣੀਆਂ ਅੱਜ ਦੀਆਂ ਖਬਰਾਂ, ਮਿਲਦੇ ਹਾਂ ਹੁਣ ਕੱਲ੍ਹ ਦੀਆਂ ਖਬਰਾਂ ਦੇ ਨਾਲ। ਆਪਣੇ ਪਰਿਵਾਰ ਦਾ ਖਿਆਲ ਰੱਖਿਓ ਜੀ। ਤਤਲੀ ਸਾਹਿਬ ਦਾ ਵੀਡੀਓ ਦੇਖਣ ਦੇ ਵਾਸਤੇ ਬਹੁਤ ਬਹੁਤ ਧੰਨਵਾਦ।